गुर जैसा नहीं कुल देव, जिस मस्तक पाग सुलागा से। सतगुर मेरा बे मोहताज, सतगुर मेरे सच्चा साथ, सतगुर मेरा मार जीवालै, सतगुर मेरा सर्ब प्रतपालै। सतगुर मेरा मार जीवालै, सतगुर मेरा सर्ब प्रतपालै। रखे रखण हारिया पिवारियन, गुर की पैरी पाए काज सुवारियन। हो आया दयाल मनो ना विसारियन, साध जना के संग पव जल तारियन। साकत निंदक दुष्ट खिन माहे बिदारियन, तिस साहिब की टेक नानक वने माए, जिस सिमरत सुख होए सगले दुख। निमाण्यो के मान गुरु, निताण्यो के तान गुरु, नेउट्यो कियो आनंद गुणी ने दान गुरु गरीब नवाज। आनंद गुणी ने दान गुरु गरीब नवाज, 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 गुरु गरीब नवाज। नाम अमोलक रत्न है, सतगुर सेवै लगे आ, कड रतन देवै परगास, कड रतन देवै परगास। नाम अमोलक रतन है, नाम अमोलक रतन।
ਤਿਸ ਵਿਗਟ ਹੋ ਚੌਖੰਨੀ ਐ ਤਿਸ ਵਿਗਟ ਹੋ ਚੌਖੰਨੀ ਐ ਮੈਂ ਨਾਮ ਕਰੇ ਪਰਲਾਸ ਨਾਮ ਅਮੋਲਕ ਰਤਨ ਨਾਮ ਅਮੋਲਕ ਰਤਨ ਸਰਵਡ ਭਾਗੀ ਨਾਵੇ ਆਏ ਵਡ ਭਾਗੀ ਨਾਵੇ
सतगुर पास पूरे सतगुर पास नाम अमोलक रत्न है नाम अमोलक रत्न है नाम अमोलक रत्न है पूरे सतगुर पास सतगुर सेव लगे ਵੱਡ ਪਾਗੀਆਂ ਧੰਨ ਵੱਡ ਪਾਗੀ ਵੱਡ ਪਾਗੀਆਂ ਜੋ ਪਾਏ ਮਿਲੇ ਗੁਰ ਪਾਸ ਆਏ ਮਿਲੇ ਗੁਰ ਪਾਸ ਜੀ ਪੂਰੇ ਸਤਿਗੁਰ ਪਾਸ ਪੂਰੇ ਸਤਿਗੁਰ ਪਾਸ ਨਾਮ ਅਮੋਲਕ ਰਤਨ ਹੈ ਨਾਮ ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਦੀਠ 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 ਵਿਛੜਿਆ ਹਰ ਦਰਗਾਹ ਕਾ ਵਸੀਠ ਹਰ ਦਰਗਾਹ ਕਾ ਵਸੀਠ ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਦੀਠ ਜੈਸਾ ਸਤਿਗੁਰ ਦਿਰੜਾਏਂਦਾ ਕੱਟੇ ਹਾਂ ਮੈਂ
जोड़े बया संजोग जैसा सतगुर सुनीदा सीठ जैसा सतगुर सुनीदा सुख वसया बाहर सुख पाया कट्टे हाँ मैरो कर सुख वसया बाहर सुख पाया कहो नानक गुर मंत्र दृढ़ाया हर नाम मंत्र दृढ़ाइंदा सतगुर मोको नाम दृढ़ाया हर नाम मंत्र दृढ़ाइंदा नमस्कार गुरुदेव को सत नाम जिस मंत्र सुनाया पव जल विको सत नाम दे मुक्त कराया जन्म मरण दुख कटिया संसार रोग विजोग मिटाया सतनाम जिस मंत्र सुनाया हर नाम मंत्र दृढ़ाएगा हर नाम मंत्र दृढ़ाएगा वाहेगुरु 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 वाहेगुरु
कीर्तन करूं हर नाम कीर्तन करो
ਖਿੰਨ ਪਲ ਰਹਿ ਨਾ ਸਕੂੰ ਆ ਹਰ ਬਿਨ ਖਿੰਨ ਪਲ ਰਹਿ ਨਾ ਸਕੂੰ ਆ ਅਨ ਦਿਨ ਹਰ ਨਾਮ ਕੀਰਤਨ ਸ਼ਰਵਣ ਸਿਮਰਨ ਹਰ ਕੀਰਤਨ ਓ ਹਰ ਬਿਨ ਰਹਿ ਨਾ ਸਕੂੰ ਆਉ ਇੱਕ ਖਿੰਨ ਹਮਰੇ ਸ਼ਰਵਣ ਸਿਮਰਨ ਹਰ ਕੀਰਤਨ ਸਕੂੰ ਇੱਕ ਖਿੰਨ ਓ ਹਰ ਬਿਨ ਰਹਿ ਨਾ ਸਕੂੰ ਓ ਇੱਕ ਖਿੰਨ ਬਿਨ ਹਰ ਨਾਮ ਕੀਰਤਨ ਕਰੋਂ ਬਿਨ ਹਰ ਨਾਮ ਕੀਰਤਨ ਜੈਸੇ ਹੰਸ ਸਰਵਰ ਬਿਨ ਰਹਿ ਨਾ ਸਕੈ ਜੈਸੇ ਹੰਸ ਸਰਵਰ ਬਿਨ ਰਹਿ ਨਾ ਸਕੈ ਤੈਸੇ ਹਰ ਜਨ ਕਿਉਂ ਰਹੇ ਦਿਨ ਹਰ ਨਾਮ ਕੀਰਤਨ ਕਰੋਂ ਦਿਨ ਹਰ ਨਾਮ ਕੀਰਤਨ ਕਰੋਂ ਸਤਿਗੁਰ ਦਿਨ ਹਰ ਨਾਮ ਕੀਰਤਨ ਕਰੋਂ ਦਿਨ ਹਰ ਨਾਮ ਕੀਰਤਨ ਕਰੋਂ
पास हर जन शीतलाई हर निर्वाण पास नानक सिमरत हर हर भगवान नानक सिमरत हर हर भगवान अन दिन हर नाम कीर्तन करो अन दिन हर नाम कीर्तन करो सतगुर ओ हर नाम बताया सतगुर बिन खिन पल रह ना सको हर बिन खिन पल रह ना सको अन दिन हर नाम कीर्तन करो अन दिन हर नाम कीर्तन करो सतगुरु मोको हर नाम बताया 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 ओ हर बिन खेन पल रह ना सको तो हर बिन खेन रहना कीर्तन करो अन दिन हर नाम अन दिन हर नाम कीर्तन करो दिन हर नाम कीर्तन करो अन दिन हर नाम कीर्तन करो अन दिन हर नाम कीर्तन करो सतगुर मो हर नाम बताया जी सतगुरु को हर नाम बताया ओ हर बिन खिन पल रह ना सको ओ हर खिन पल रह ना सको ओ अन दिन हर नाम कीर्तन करो हर नाम कीर्तन करो अन दिन हर नाम कीर्तन करो कीर्तन करो कीर्तन करो बंदा याद रब नू करदा है पर याद संसार आउंदा पिया बंदा जुड़दा परमात्मा नाल खालसा जी जुड़िया नहीं जांदा असी गुरुद्वारे की करन आने असी गुरुद्वारे एक शांति गुरु की खुशी लैन वास्ते आने याद रखिए संसार विच पदार्थ जो है संसार की हर एक चीज़ वस्तु पैसे न खरीदी जाती है और जिहड़ा शरीर है ना शरीर नूं पदार्थां दी लोड़ है भोजन की लोड़ है
खालसा जी विटामिन की लोड़ असी खाने साढ़े शरीर में तृप्ति मिलती है। सब तो मंदभागी गल यह है कि साढ़े मन में कोई तृप्ति नहीं, साढ़े मन में कोई शांति नहीं। रब का नाम अमोलक नाम कदे माया ना पदार्थों ना खरीदया नहीं जाता। रब का नाम तो रब कदे बाजारों तो खालसा जी खरीदया नहीं जाता। परमात्मा एक ऐसी महान हस्ती शक्ति है, जेकर परमेश्वर किसी नूं बड़भागे शरीर में मिलया तो सार संगत उन्हूं अंदरों ही मिले। माया ना शरीर का सुख मिल सकता है, माया कदे भी मन नूं सुख नहीं दिंदी। और याद रखिए, जे मन का सुख मिलया, मेरे माधो जी सत संगत मिले सो तरिया, गुर प्रसाद परम पद पाया सूके काष्ट हरिया। नानक दे घर जिहड़ा गुरु ग्रंथ साहिब दी शरण च आके डिगदा है, सच करके जाणिओ बापू दे घर चों शांति मिलदी है। साडे अंदर ज्ञान पैदा हुंदा, साडे अंदर विराग पैदा हुंदा है। और लोग अज बाजारां दे विचों जां माया नाल असीं रब ते रब दा नाम खरीद लईए, कठिन है, उदम करना पवेगा। खालसा जी मेहनत करनी पवेगी। मैं अगे भी गल करदा हुंना, जिंदगी विच जेकर असीं कुछ बनाया मेहनत करके बनाया, और जिन्होंने उस परमात्मा नूं पाया अंदरों नाम जप जप के श्वास श्वास परमेश्वर दे नाम नूं त्याग के पाया। गुरु नानक देव साहब जी महाराज पहली उदासी ते जाना ही ते गुरु साहब उन्हां दे महल माता सुलक्षणी इत्थे बीबियां बैठिया। मैं अगे भी गल करदा हुंदा, मैं गल करनी नहीं सी कर रहा। सिख धर्म का सब तो पहला प्रचार जो किया उदासी संपर्दा दे विच बाबा श्री चंद साहब जी, उन्होंने उन्होंने सपुत्र ने सारे संसार विच मूल मंत्र का प्रचार प्रसार सब तो पहले प्रचारक सिख जगत के बाबा श्री चंद साहब जी हुए। गुरु नानक देव साहब जी महाराज गृहस्थी सन, खालसा जी पहली उदासी लाउणी ते उन्हां दी घरवाली उन्हां दे महल माता सुलक्षणी बड़े विराग विच उदास सन। जिथे अज तुसी गुरु का बाग देखोगे ना, सुल्तानपुर लोधी जो शताब्दी आएगी, जान का सुभाग सानू मिलिया तो खालसा जी जपजी साहब की पवित्र गुरबाणी बेर साहब वाले गुरद्वारे गुरु नानक साहब नू उच्चारण की है। बाग साहब बाबा श्री चंद ते बाबा लखमी चंद दोनों भरावान का आगमन उत्थे होया। इतिहास की घटना मैं संकेप विच कर दिना, तुसी गृहस्थी हो, परिवारां वाले हो, बच्चियां वाले हो, साढ़े बाल गोपाल ने गुरु नानक साहब उदासी लाउण वास्ते चले। बेबे नानकी जी अपनी भरजाई नूं पुछदे है, सुलक्षणी है तू अज बड़ी उदास जी बैठी है, तेरा मैनू लगता मेरे भरा ने तेनों कोई शब्द वरतिया कुछ कहा? तो बेबे नानकी ने प्यार नाल पुछया, ननान ने भरजाई नूं पुछया ते भरजाई ने जवाब दिता कि यह गल जे तुसी सुननी है पुछनी है अपने भरा नूं पुछो। जदों बाबे नानक नूं पुछया कि मेरी भाभी नूं भरजाई नूं तुसी कुछ आख्या, गुरु साहब कहिंदे मैं कुछ नहीं आख्या, मैं तां इह कहा कि मैं घर छड्ड के संसार दुखां दी मार विच तड़फदा पिया, दुनिया दे लोग भरमां दे विच बलदे पए आ, मेरे अंदर शांति नहीं। मैं इह सोचदा कि इन्हां कलयुग जीवां दा उद्धार किद्दां करां। देखो गुरु नानक कहिंदे मैं उदासी लाउण वास्ते जाणा, बेबे नानकी दी अखां चों पाणी आ गया। तुसी भी भरा हो, किसी दे पति हो। खालसा जी जदों बंदा इन्हां देशां दा विदेशां च हुंदा, उन्हां मावां दा, उन्हां घरवालियां दा, उन्हां भैणां दा हाल जिहड़ा जदों तुसी छड्ड के आए होगे ना, तो 20-25 साल पहलों परिवार, तो खालसा जी वह वेला याद करो। गृह धर्म की धर्म है? खालसा जी वह बेबे नानकी दियां माता सुलक्षणी दियां अखां दे विचों हंझू टपक आए। कहन लगी, भरा जी कुछ मीलां ते जाइए बोली बदल जांदी आ, पानी बदल जांदा, लोकां दा रहन सहन बदल जांदा, एडा वड्डा जगत है, तुसीं प्रचार प्रसार विच चले हो। वीर जी साडी आत्मा नहीं आवाज़ करदी। गुरु नानक देव साहब जी महाराज, खालसा जी उस वेले अज जिहड़ियां गल्लां छटेजां ते करदे आ, नानक दे पुत्तर नलायक सन, नानक दी औलाद नलायक सी। भाई जे नानक की औलाद नलायक सी, साडी औलाद किधर साडी आखे मन्नेगी? असी नानक असी इन्ने सियाने लोग हो गए, असी कित्ते पहुँच गए? असी नानक दे घर नूं भी उंगल करन लग गए। साडे घर नूं क्यों उंगल करे? लोग खालसा जी कदे बर्दाश्त नहीं करदे। छोटी जी मैं गल करां, जिहड़ा लोग कहिंदे कि साडे कन्नां ते साडी कोई निंदिया ना करे,
ਹੁੰਦਾ ਹੈ ਨਾ, ਫਿਰ ਅਸੀਂ ਦੂਜੇ ਦੇ ਕਿਉਂ ਕਰਦੇ? ਜੇ ਅਸੀਂ ਆਪਣੀ ਕਿਸੇ ਦੇ ਮੁੱਖ ਤੋਂ ਨਿੰਦਿਆ ਬੁਰਿਆਈ ਨਹੀਂ ਸੁਣ ਸਕਦੇ, ਫਿਰ ਤੁਸੀਂ ਕਿਉਂ ਕਰ ਰਹੇ ਹੋ? ਆਪਣੀ ਸੁਣਨੀ ਆਪਣੀ ਕਰਨੀ ਵੀ ਸਿਆਣ ਕਰੋ। ਸਭ ਤੋਂ ਵੱਡਾ ਮਹਾਨ ਪੁਰਖ ਉਹ ਹੈ ਜਿਹੜਾ ਆਪਣੇ ਕੰਨਾਂ ਤੋਂ ਆਪਣੀ ਬੁਰਿਆਈ ਸੁਣ ਕੇ ਵੀ ਬਰਦਾਸ਼ਤ ਕਰਦਾ, ਸਹਿਣ ਕਰਦਾ, ਉਹਦਾ ਨਾਂ ਹੀ ਮਹਾਨ ਪੁਰਖ ਹੈ। ਪਿਆਰਿਓ, ਹਿਰਦਾ ਦੇਖੋ, ਬੀਬੀਆਂ ਦਾ ਹਿਰਦਾ ਦੇਖੋ। ਜਿੱਦਣ ਗੁਰੂ ਨਾਨਕ ਦੇਵ ਸਾਹਿਬ ਜੀ ਚੱਲਣ ਲੱਗੇ ਅਤੇ ਬੇਬੇ ਨਾਨਕੀ ਨੇ ਬਚਨ ਕੀਤਾ, ਤੇਰੇ ਨਿੱਕੇ ਨਿੱਕੇ ਬੱਚੇ ਰੁਲ ਜਾਣਗੇ ਬਾਬਾ ਸ਼੍ਰੀ ਚੰਦ ਅਤੇ ਲਖਮੀ ਚੰਦ, ਇਹਨਾਂ ਦਾ ਕੀ ਬਣੂਗਾ? ਅਤੇ ਖਾਲਸਾ ਜੀ, ਗੁਰੂ ਨਾਨਕ ਸਾਹਿਬ ਨੇ ਆਪਣਾ ਪੁੱਤਰ ਬਾਬਾ ਸ਼੍ਰੀ ਚੰਦ ਸਾਹਿਬ ਝੋਲੀ ਚੁੱਕ ਕੇ ਬੇਬੇ ਨਾਨਕੀ ਦੀ ਝੋਲੀ ਵਿੱਚ ਪਾਇਆ। ਆਖਿਆ, ਨਾਨਕੀ ਜੀ, ਤੁਸੀਂ ਮੇਰੇ ਤੋਂ 5 ਸਾਲ ਵੱਡੇ ਜੇ, ਸਾਡਾ ਅਤੇ ਤੁਹਾਡਾ ਜਨਮਾਂ ਜਨਮਾਂ ਦਾ ਪਿਆਰ ਹੈ। ਆ ਜਿਹੜਾ ਸ਼੍ਰੀ ਚੰਦ ਵਾ ਨਾ, ਇਹ ਮੇਰਾ ਨਹੀਂ, ਤੇਰਾ ਪੁੱਤਰ ਹੈ, ਤੇਰਾ। ਇਹਨੂੰ ਤੂੰ ਹੀ ਪਾਲਣਾ, ਤੂੰ ਹੀ ਪੜ੍ਹਾਉਣਾ, ਤੂੰ ਹੀ ਲਿਖਾਉਣਾ। ਅਤੇ ਖਾਲਸਾ ਜੀ, ਭੂਆ ਦੇ ਦਿਲ ਨਾਲ ਤੁਸੀਂ ਸੋਚ ਕੇ ਵੇਖੋ, ਅੱਜ ਜਿੰਨਾ ਛਟੇਜਾਂ 'ਤੇ ਜਿਉਂ ਲੱਗਦੇ ਆ ਨਿੰਦਿਆ ਕਰਨ, ਗੱਲਾਂ ਕਰਨ, ਮੈਂ ਹੈਰਾਨ ਹੁੰਦਾ ਕਿ ਸਾਡੀ ਕੌਮ ਕਿੱਧਰ ਨੂੰ ਜਾ ਰਹੀ ਹੈ। ਅਸੀਂ ਇਹਨਾਂ ਛਟੇਜਿਆਂ 'ਤੇ ਰੱਬ ਦੀ ਗੱਲ ਕਰੀਏ, ਨਾਮ ਦੀ ਗੱਲ ਕਰੀਏ, ਬਾਣੀ ਅਤੇ ਬਾਣੇ ਦੀ ਗੱਲ ਕਰੀਏ, ਅਸੀਂ ਭਰਮ ਦੀ ਗੱਲ ਸ਼ੁਰੂ ਕਰ ਲਈ। ਪਿਆਰਿਓ, ਜਦੋਂ ਝੋਲੀ 'ਚ ਪਾਇਆ, ਤੁਸੀਂ ਸਿਆਣੇ ਹੋ, ਨਾਨਕੀ ਦੇ ਘਰ ਪੁੱਤਰ ਨਹੀਂ ਸੀ, ਉਹਨਾਂ ਨੇ ਆਪਣੇ ਭਤੀਜੇ ਨੂੰ ਹੀ ਪਾਲਿਆ, ਆਪਣੇ ਉਸ ਭਤੀਜੇ ਨੂੰ ਆਪਣਾ ਪੁੱਤਰ ਕਰਕੇ ਮੰਨਿਆ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕਈ ਉਦਾਸੀਆਂ, ਜਦੋਂ 4 ਉਦਾਸੀਆਂ ਲਾਈਆਂ ਨਾ, 30 ਸਾਲ ਬਾਅਦ ਆਪਣੇ ਮਹਿਲ ਮਾਂ ਸੁਲੱਖਣੀ ਨੂੰ ਪੱਖੋ ਕੇ ਰੰਧਾਵੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅੱਜ ਵੀ ਉੱਥੇ ਅਸਥਾਨ ਹੈ ਜਿੱਥੇ ਰੰਧਾਵੇ ਦਾ ਖੂਹ ਹੈ, ਤੁਸੀਂ ਕਦੇ ਵੀ ਜਾ ਕੇ ਦੇਖ ਸਕਦੇ ਹੋ। 30 ਸਾਲਾਂ ਬਾਅਦ ਮਾਤਾ ਸੁਲੱਖਣੀ ਦੇ ਕਾਲੇ ਕੇਸ ਚਿੱਟੇ ਹੋ ਗਏ ਸਨ। 30 ਸਾਲਾਂ ਬਾਅਦ ਬਾਬਾ ਨਾਨਕ ਆਪਣੇ ਘਰ ਵਾਲੀ ਨੂੰ ਦਰਸ਼ਨ ਦਿੰਦੇ, ਪਰਿਵਾਰ ਨੂੰ ਮਿਲਦੇ ਹੈ। ਅਤੇ ਪਿਆਰਿਓ, ਅੱਜ ਸਾਡੀ ਕੌਮ ਨੇ ਬਹੁਤ ਛੋਟੇ ਜਿਹੇ ਸ਼ਬਦਾਂ 'ਚ ਕਹਿ ਦਿੱਤਾ, ਨਾਨਕ ਦੀ ਔਲਾਦ ਨਾਨਕ ਦੇ ਲਾਇਕ ਨਹੀਂ ਸੀ। ਇਹ ਸਾਡਾ ਬਹੁਤ ਵੱਡਾ ਭਰਮ ਹੈ। ਅਸੀਂ ਆਪਣੇ ਮਾਂ ਪਿਓ ਦਾ ਕਿੰਨਾ ਕੋਈ ਕਹਿਣਾ ਮੰਨਦੇ? ਅਸੀਂ ਆਪਣੇ ਬਜ਼ੁਰਗਾਂ ਦਾ ਕਿੰਨਾ ਕੋਈ ਕਹਿਣਾ ਮੰਨਦੇ ਹਾਂ? ਪਿਆਰਿਓ, ਪਰਮੇਸ਼ਵਰ ਨੇ ਸਰੀਰ ਦਿੱਤਾ, ਸਿਆਣੇ ਆਉਂਦੇ ਹੁੰਦੇ ਸੀ ਪਹਿਲਾਂ ਤੋਲੋ ਅਤੇ ਫਿਰ ਬੋਲੋ। ਆਓ, ਮਾਧਵੇ ਆਪਣੇ ਕਿਹਾ ਕਹੀਏ, ਭਰਮ ਐਸਾ ਜੈਸਾ ਮਾਨੀਏ ਹੋਏ ਨਾ ਤੈਸਾ। ਤੁਸੀਂ ਗ੍ਰਸਥ ਜੀਵਨ ਵਾਲੇ ਹੋ, ਇੱਥੇ ਮਾਤਾਵਾਂ ਨੇ, ਭੈਣਾਂ ਨੇ, ਜਿਸ ਔਰਤ ਨੇ 30 ਸਾਲ ਵਿਛੋੜਾ ਵੇਖਿਆ ਹੋਵੇ, ਅਤੇ ਖਾਲਸਾ ਜੀ 30 ਸਾਲਾਂ ਬਾਅਦ ਰੱਬ ਰੂਪ ਆਪਣੇ ਪਤੀ ਦੇ ਦਰਸ਼ਨ ਕੀਤੇ ਹੋਣ, ਉਸ ਔਰਤ ਦੇ ਕੀ ਬੀਤਦੀ ਹੋਏਗੀ? ਤੁਸੀਂ ਪੜ੍ਹੇ ਲਿਖੇ ਹੋ, ਇਹਨਾਂ ਮੁਲਕਾਂ 'ਚ ਔਰਤ ਦੀ ਬਹੁਤ ਜ਼ਿਆਦਾ ਕਦਰ ਹੈ। ਅੱਜ ਅਸੀਂ ਗੁਰੂ ਨਾਨਕ ਦੇ ਕਦਰ ਕਿੰਨੀ ਕੁ ਕਰਦੇ ਹਾਂ? ਬੜੇ ਹੈਰਾਨ ਹੋਈਦਾ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਸਾਡੇ 'ਤੇ ਬੜੀ ਕਿਰਪਾ ਕੀਤੀ, ਸਾਨੂੰ ਖੰਡੇ ਦੀ ਪੋਲ ਨਾਲ ਜੋੜਿਆ, ਸਾਨੂੰ ਅੰਮ੍ਰਿਤ ਵੇਲੇ ਨਾਲ ਜੋੜਿਆ। ਅੱਜ ਇਹਨਾਂ ਧਾਰਮਿਕ ਸਟੇਜਾਂ 'ਤੇ ਸਭ ਤੋਂ ਵੱਧਾ ਨਾਰਾ ਲਾਇਆ ਜਾਂਦਾ ਕਿ ਅੰਮ੍ਰਿਤ ਵੇਲਾ, ਜਦੋਂ ਨਾਮ ਜਪੋ ਉਦੋਂ ਅੰਮ੍ਰਿਤ ਵੇਲਾ। ਪਰ ਯਾਦ ਰੱਖੀਏ, ਦੁਪਹਿਰ ਦਾ ਵੇਲਾ ਜੇ ਫੁੱਲਾਂ 'ਚੋਂ ਰਸ ਨਹੀਂ ਜਿਹੜਾ ਸਵੇਰੇ ਸਵੇਰੇ ਰਸ ਹੁੰਦਾ, ਖਾਲਸਾ ਜੀ, ਸਵੇਰੇ ਸਵੇਰੇ ਫੁੱਲਾਂ 'ਚ ਜਿਹੜਾ ਰਸ ਹੁੰਦਾ ਦੁਪਹਿਰ ਨੂੰ ਨਹੀਂ ਹੁੰਦਾ, ਅਤੇ ਸਵੇਰੇ ਸਵੇਰੇ ਜਿਹੜਾ ਪਸ਼ੂ ਪੰਛੀਆਂ ਦੀ ਆਵਾਜ਼ 'ਚ ਰਸ ਹੁੰਦਾ ਦੁਪਹਿਰ ਨੂੰ ਨਹੀਂ ਹੁੰਦਾ। ਸ਼ਾਮ ਨੂੰ ਰੁੱਖ ਵੀ ਆਪਣੇ ਪੱਤੇ ਸਮੇਟ ਲੈਂਦੇ ਹੈ, ਪੰਛੀ ਵੀ ਆਪਣੇ ਆਲ੍ਹਣਿਆਂ 'ਚ ਆ ਜਾਂਦੇ ਹੈ। ਯਾਦ ਰੱਖੀਏ, ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਹੀ ਮਾਰੇ ਕਹਿੰਦੇ, ਅੰਮ੍ਰਿਤ ਵੇਲਾ ਸੱਚ ਨਾ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੁੱਖ ਦੁਆਰ। ਖਾਲਸਾ ਜੀ, ਜਿਨ੍ਹਾਂ ਲੋਕਾਂ ਦੀ ਜ਼ਿੰਦਗੀ ਵਿੱਚ ਨਾਨਕ ਦੇ ਸ਼ਬਦ ਨੂੰ ਕਮਾਇਆ ਅੰਮ੍ਰਿਤ ਵੇਲਾ, ਦੁਨੀਆਂ ਦੇ ਅਸਲ ਦੇ ਵਿੱਚ ਸਭ ਤੋਂ ਅਮੀਰ ਪੁਰਖ ਉਹ ਨੇ ਜਿਨ੍ਹਾਂ ਨੇ ਬਾਪੂ ਦੇ ਬਚਨ ਨੂੰ ਕਮਾ ਕੇ ਅੰਮ੍ਰਿਤ ਵੇਲਾ ਸਾਂਭਿਆ। ਅੱਜ ਖਾਲਸਾ ਜੀ, ਹਰ ਚੀਜ਼ ਦਾ ਖੰਡਨ ਮੰਡਨ ਕੀਤਾ ਜਾਂਦਾ, ਬਾਬੇ ਨਾਨਕ ਨੇ ਖਾਲਸਾ ਜੀ ਕੈਂਚੀ ਦੀ ਥਾਂ 'ਤੇ ਸੂਈ ਪੜੀ ਸੀ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਰਬਾਬ ਵਜਾ ਕੇ ਸੰਸਾਰ ਨੂੰ ਸੂਈ ਧਾਗੇ ਵਾਂਗੂ ਪ੍ਰਯੋਗ ਕੇ ਲੋਕਾਂ ਨੂੰ ਰੱਬ ਨਾਲ ਜੋੜਿਆ ਸੀ। ਅੱਜ ਸਾਡੇ ਵਰਗੇ ਗੁਰਸਿੱਖਾਂ ਨੇ, ਦੇਖਣ ਨੂੰ ਗੁਰਸਿੱਖ ਨੇ ਕਕਾਰ ਪਾਏ, ਕੱਕੇ ਪਾਏ, ਪ੍ਰਚਾਰ ਕਰਦੇ ਹੈ, ਪਰ ਉਹਨਾਂ ਨੇ ਕੈਂਚੀ ਫੜੀ ਹੈ, ਹਰ ਚੀਜ਼ ਨੂੰ ਵੱਢੀ ਜਾ ਰਹੇ, ਵੱਢੀ ਜਾ ਰਹੇ, ਪੰਥ ਨੂੰ ਐਡਾ ਕੁ ਕਰ ਦਿੱਤਾ ਜੀ। ਪਿਆਰਿਓ, ਅਸੀਂ ਪਹਿਲਾਂ ਹੀ ਆਪਣੇ ਦੁੱਖਾਂ ਤੋਂ ਦੁਖੀ ਹਾਂ, ਅਸੀਂ ਪਹਿਲਾਂ ਹੀ ਭਰਮਾਂ ਵਿੱਚ ਹਾਂ। ਅੱਜ ਲੋਕ ਅਨੇਕਾਂ ਸਵਾਲ ਪੁੱਛਦੇ, ਸਵਾਲ ਅਸੀਂ ਆਪਣੀਆਂ ਜੇਬੀਆਂ 'ਚ ਪਾ ਕੇ ਤੁਰੇ ਫਿਰਦੇ ਹਾਂ, ਪਰ ਕਮਾਉਣਾ ਕਿਸੇ ਨਹੀਂ। ਇੱਕ ਵਾਰ ਕਿਸੇ ਮਹਾਂਪੁਰਖ ਨੇ, ਉਹਨਾਂ ਦੇ ਮਰੀਦ ਨੇ ਪੁੱਛ ਲਿਆ, ਬਾਬਾ ਜੀ ਰੱਬ ਦੀ ਗੱਲ ਸੁਣਾਓ। ਅਤੇ ਮਹਾਂਪੁਰਖ ਬੜੇ ਪਿਆਰ ਦੇ ਨਾਲ ਕਹਿੰਦੇ
ਕਹਿੰਦੇ ਭਾਈ ਸਾਹਿਬ ਅੱਜ ਤੋਂ ਪਹਿਲਾਂ ਰੱਬ ਦੀ ਗੱਲ ਸੁਣੀ ਹੈ? ਕਹਿੰਦਾ ਜੀ ਬਹੁਤ ਵਾਰ ਸੁਣੀ ਹੈ। ਕਹਿੰਦੇ ਅੱਛਾ। ਕਹਿੰਦੇ ਰੱਬ ਦੀ ਗੱਲ ਸੁਣੀ? ਕਹਿੰਦਾ ਬਹੁਤ ਵਾਰ ਸੁਣੀ ਹੈ। ਮਹਾਂਪੁਰਖ ਪਿਆਰ ਨੇ ਕਹਿੰਦੇ ਜਿਹੜੀਆਂ ਪਹਿਲਾਂ ਸੁਣੀਆਂ ਸੀ ਉਹਨਾਂ 'ਤੇ ਅਮਲ ਕਰ ਲਓ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰ ਗਏ ਆਵੇ ਕੰਮ। ਅੱਜ ਤੱਕ ਸਾਡੇ ਬਚਪਨ ਤੋਂ ਲੱਗ ਕੇ ਮ੍ਰਿਤੂ ਤੱਕ ਬੰਦਾ ਰੱਬ ਦੀਆਂ ਗੱਲਾਂ ਸੁਣਦਾ ਆਇਆ, ਪਰ ਦੇਖੋ ਅਮਲ ਕਿੰਨੇ ਕੁ ਲੋਕ ਕਰਦੇ, ਅਮਲ ਕਿੰਨਾ ਕੁ ਕਰਦੇ। ਉਹ ਕਹਿੰਦੇ ਯਾਰ ਜੇ ਰੱਬ ਦੀ ਗੱਲ ਸ਼ੁਰੂ ਤੋਂ ਸੁਣਦਾ ਆਇਆ, ਜਿਹੜੀਆਂ ਸੁਣੀਆਂ ਉਹਨਾਂ 'ਤੇ ਅਮਲ ਕਰੋ। ਸਾਡੇ ਵਿੱਚ ਸਭ ਤੋਂ ਵੱਡੀ ਘਾਟ ਹੈ, ਅਸੀਂ ਅਮਲ ਨਹੀਂ ਕਰਦੇ। ਇੱਧਰੋਂ ਸੁਣਿਆ ਦੂਸਰੇ ਕੰਨ ਤਾਈਂ ਕੱਢ ਦਿੱਤਾ। ਆਓ ਅੰਮ੍ਰਿਤ ਵੇਲੇ ਨਾਲ ਬਾਣੀ ਬਾਣੇ ਨਾਲ ਜੁੜੀਏ, ਗੁਰੂ ਨਾਨਕ ਦੇ ਸਿਧਾਂਤ ਦੀ ਪਾਲਣਾ ਕਰੀਏ। ਜਿੰਨੀਆਂ ਸੰਗਤਾਂ ਨਾਨਕ ਨੂੰ ਪਿਆਰ ਕਰਦੀਆਂ, ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਭਾਈ ਅੱਖਾਂ ਬੰਦ ਕਰਕੇ ਵਾਹਿਗੁਰੂ ਸ਼ਬਦ ਦਾ ਆਪਾਂ ਕੁਛ ਮਿੰਟ ਅਭਿਆਸ ਕਰਨਾ ਹੈ। ਬਾਬੇ ਨਾਨਕ ਦੇ, ਖਾਲਸਾ ਜੀ ਨਨਕਾਣਾ ਸਾਹਿਬ ਅਤੇ ਸੁਲਤਾਨਪੁਰ ਲੋਧੀ ਹਾਜ਼ਰੀ ਲਵਾ ਸਕੀਏ ਕਿ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕੱਲ ਰਾਖੀ ਮੇਰੀ, ਕਿ ਸਾਡੇ ਬਾਪੂ ਦੀ ਸਾਡੇ 'ਤੇ ਨਿਗਾਹ ਹੋ ਸਕੇ। ਜਿੰਨੇ ਮਾਈ ਭਾਈ ਗੁਰੂ ਦਰਬਾਰ 'ਚ ਨੇ, ਬੇਨਤੀ ਹੈ ਕਮਰ ਨੂੰ ਥੋੜ੍ਹਾ ਜਿਹਾ ਸਿੱਧਾ ਕਰਕੇ, ਨੇਤਰਾਂ ਨੂੰ ਭਾਈ ਬੰਦ ਕਰਕੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਬਾਬੇ ਨਾਨਕ ਦੇ ਚੰਨਾਂ ਧਿਆਨ ਕਰਕੇ ਪਹਿਲਾਂ ਦਾਸ ਬੋਲੂਗਾ, ਬਾਅਦ ਵਿੱਚ ਆਪ ਸਾਰੀਆਂ ਸੰਗਤਾਂ ਨੇ ਭਾਈ ਬੋਲਣ ਦਾ ਯਤਨ ਕਰਨਾ। ਧਿਆਨ ਦੇਣਾ ਵਾਹ ਸ਼ਬਦ ਹਿਰਦੇ 'ਚ ਹੇ ਨਾਪੀ ਅਤੇ ਗੂ ਗਲੇ ਅਤੇ ਰੂ ਰਚਨਾ ਰਾਹੀ ਬਾਹਰ। ਜਿੰਨੇ ਪਿਆਰ ਅਤੇ ਪਰਾਗਨਾ ਜਪੋਗੇ ਭਾਈ ਨਾਮ ਚੁਰਾਸ ਅਤੇ ਸਾਡੀ ਰੂਹ ਨੂੰ ਖੁਸ਼ੀ ਅਤੇ ਖੇੜਾ ਮਹਿਸੂਸ ਹੁੰਦਾ। ਬੜੇ ਪਿਆਰ ਨਾਲ ਸਾਰੇ ਜਪਣ ਦਾ ਪ੍ਰਯਾਸ ਕਰੋ। ਯਾਦ ਰੱਖਣਾ ਇੱਕ ਸਵਾਸ ਅੰਦਰ ਇੱਕ ਵਾਰ ਵਾਹਿਗੁਰੂ ਬੋਲਣ ਦਾ ਪ੍ਰਯਾਸ ਕਰੋ ਕਿ ਸਾਨੂੰ ਪ੍ਰਭੂ ਦੀ ਨਾਮ ਦਾ ਰਸ ਆਵੇ। ਰੋਟੀ ਦੀ ਬੁਰਕੀ ਮੁੱਖ ਵਿੱਚ ਰੱਖੀਏ ਅਤੇ ਆਨੰਦ ਆਉਂਦਾ ਕਿ ਭੋਜਨ ਛਕਿਆ। ਭਜਨ ਕਰਦਿਆਂ ਲੋਕਾਂ ਦਾ ਇੱਕੋ ਸਵਾਲ ਹੁੰਦਾ ਕਿ ਸਾਡਾ ਨਾਮ 'ਚ ਮਨ ਚੇਤਨ ਲੱਗਿਆ। ਕਾਰਨ ਇਹ ਹੀ ਹੈ ਕਿ ਤਿੰਨ ਚੀਜ਼ਾਂ ਨਾਮ ਜਪਦਿਆਂ ਇਕੱਠੀਆਂ ਚੱਲਦੀਆਂ, ਤੁਹਾਡਾ ਸਵਾਸ,
ਸ਼ੁਰਤ ਸ਼ਬਦ, ਪਰੰਤੂ ਅਸੀਂ ਨਾਮ ਜਪਦੇ ਜ਼ਰੂਰ ਹਾਂ, ਸਾਡਾ ਧਿਆਨ ਸ਼ੁਰਤ ਕਿਤੇ ਹੋਰ ਹੁੰਦੀ ਹੈ, ਸਾਡਾ ਸ਼ਬਦ ਕਿਤੇ ਹੋਰ ਹੁੰਦਾ, ਸਾਡਾ ਸਵਾਸ ਕਿਤੇ ਹੋਰ ਹੁੰਦਾ। ਇੱਕ ਸਵਾਸ ਵਿੱਚ ਇੱਕ ਵਾਰ ਵਾਹਿਗੁਰੂ ਸ਼ਬਦ ਦਾ ਅਭਿਆਸ ਕਰੀਏ, ਸਾਡੀ ਅੰਦਰ ਜਿਹੜੀ ਸੋਕਾ ਲੱਗਿਆ ਮਨ ਨੂੰ, ਰੂਹ ਖਾਲਸਾ ਜੀ ਅੰਦਰੋਂ ਮਰੀ ਹੋਈ ਹੈ, ਪਰਮੇਸ਼ੁਰ ਦਾ ਨਾਮ ਜਪ ਕੇ ਉਹ ਖਿੰਡ ਅਤੇ ਆਨੰਦ ਵਿੱਚ ਆ ਜਾਂਦੀ। ਬੜੇ ਪਿਆਰ ਨਾਲ ਆਪਣੀ ਰਚਨਾ ਪਵਿੱਤਰ ਕਰੋ, ਮੁੱਖੋ ਪਵਿੱਤਰ ਹੈ ਜਿਹੜਾ ਵਾਹਿਗੁਰੂ ਦਾ ਜਸ ਅਤੇ ਨਾਮ ਜਪਦਾ। ਬਾਬਾ ਨਾਨਕ ਮਿਹਰ ਕਰੇ, ਪਿਆਰ ਨਾਲ ਸਾਰੇ ਰਚਨਾ ਤੋਂ ਬੋਲੋ।